गुड मॉर्निंग, नमस्कार साडे ट्रैवलिंग बीच दे व्यूअर्स नू। अज असीं फिर एक अपने नवे एडवेंचर लिए तैयार हो गए हैं। इस बार असी कैंपिंग दे नाल नाल एक ईवेंट भी अटेंड करना जो कि उन्हूं कहिंदे ने फेस्टिवल ऑफ लाइट्स न्यू प्लिमथ विच हुंदा। 16 दिसंबर तो 21 जनवरी विच न्यू प्लिमथ ऑकलैंड जिहड़ा न्यूजीलैंड है उहदे नॉर्थ आइलैंड दे साउथ विच है। ऑकलैंड तुसीं जावांगे, असी साउथ वाल जावांगे ते असी तुहानूं अज राती उहदा सारी व्यू दिखावांगे, किवें की फेस्टिवल है उहदी हिस्टरी दसांगे ते थोड़ी बहुती जिन्नी असी सानू पता जां असी लभ लांगे। ते आ साडे मॉन्स्टर्स बैठे ने। हेलो, आर यू एक्साइटेड? चलो देखो इन्हां दी पहला ही डिमांड आ गई भी कहानी चलाओ, है ना। तो असी चलो थोनू दिखाने अज शाम नू जाके उत्थे लाइट्स का सारा की उत्थे की फेस्टिवल है, किवें है, किस तरह है, तो नज़ारे फुल दिखावांगे, राज भी नज़ारे दिखाते जावांगे। चलो जी, फिर अज दी असी अपनी जर्नी शुरू करते हैं। तो माता दे नाम नाल जयकारा शेर वाली माई दा बोल साचे दरबार की जय। असी जी आ वाइटोमो इतने छोटा टाउन उत्थे पहुँच चुके कि जिते कि वाइटोमो केव्स ने। ये केव्स बहुत सोहनिया ने, ग्लो वार्म केव्स ने, मतलब इट्स यू नो वंडरफुल थिंग। असी कीतियां हुई ने पहला पास विच, सो असी फिलहाल केव्स नहीं जाना है। उन्होंने $90 की एंट्री है पर परसन आई सपोज। तो पर असी इतने वाइटोमो वॉक करना आए हैं, जी एक वॉक वे है खूबसूरत, जिहड़े कि असी साडी वॉकिंग सीरीज़ लई असी वॉक्स करदे आं, उहदा पार्ट बनूगा वो। तो फिलहाल असी इत्थे लंच करन लई रुके हाँ, जो कि देखो आलू बने ने घरों बना के लैके आए हैं आलू पूरियां। तो ये जिहड़ा डब्बा है इहदे बारे मैं जरूर दसना चाहूँगा। ये काफ़ी टाइम तो है मेरे नाल, मैं जदों असी टैक्सी करदा हुंदा सी उदों ये डब्बा लिया सी, $20 का लिया सी, बट बहुत यूजफुल चीज़ है। ये तुसीं गर्म कर सकते हो सब्जी नूं। सो इनू तुसी कार विच इहदे कार चार्जर दे उत्ते लगा के घंटा का लगता, बहुत वधिया गर्म हो जाती है सब्जी, तो रोटी तुसी ईजीली खा सकते हो, है ना, गर्म गर्म। तो थोड़ी देर असी थोनू लैके जाने अपना वॉक दे दर्शन करावांगे, तो लंच कर लिए मिलते हैं। इदां रोटी खाने का बहुत अपना ही मज़ा, आलू पूरियां खा रहे हैं, बहुत आनंदमय चीज़ है। सानू घर का खाने ज़्यादा पसंद है तो असं उ खाना ज़्यादा पसंद करते हैं, अदा देना आउटसाइड, बट हाँ कदे कदे आउट बाहरों भी खा लें, इदा की भी कोई गल नहीं है। तो हुण लंच करके फिर आप वॉकिंग जावांगे। लंच हो गया तो हुण असी अगे वाल नूं तुर रहे हैं जिहड़ा कि वाइटोमो वॉकवे। जी असी अपने पहले पड़ाव वाइटोमो के अपना वॉकवे ते पहुँच चुके हैं, जो कि वाइटोमो केव्स को है। इतने हुण असी एक ट्रेल है वो करांगे, तुहानू साडी जिहड़ी वॉकिंग सीरीज़ उहदे विच अपलोड करांगे उहदा वीडियो। तो देखो बहुत खूबसूरत जगह है, छोटा जिहा टाउन है, पिछे लंघ गया, जो कि यह हैगी है बेसिकली वाइटोमो केव्स की सिर्फ वॉक ही करांगे। देखदे आं वॉक ते नाले थोनू दिखाने वॉक दे नज़ारे, मिलदे आं।
ਲਓ ਜੀ, ਅਸੀਂ ਵਿਟਾਮੂ ਜਿਹੜੀ ਵਾਕ ਕਰਨਾ ਆਏ ਸੀਗੇ ਪੂਰਾ ਕਰ ਲਿਆ, 7.5 ਕਿਲੋਮੀਟਰ ਦੀ ਅਸੀਂ ਕੀਤੀ ਆ ਵਾਕ, ਅਤੇ ਉਸ ਵੀਡੀਓ ਲਈ ਤੁਸੀਂ ਸਾਡੀ ਵਾਕਿੰਗ ਸੀਰੀਜ਼ ਵਿੱਚ ਜਾ ਕੇ ਦੇਖ ਸਕਦੇ ਹੋ। ਅਤੇ ਆਪਾਂ ਹੁਣ ਵਾਪਸ ਆਪਣੀ ਟਰੈਵਲਿੰਗ ਸੀਰੀਜ਼ 'ਤੇ ਜਾਂਦੇ ਹਾਂ ਜਿਹਦੇ ਲਈ ਅਸੀਂ ਮੇਨਲੀ ਆਏ ਸੀਗੇ ਆਪਣੀ ਕੈਂਪਿੰਗ ਲਈ। ਹੁਣ ਅਸੀਂ ਨਿਊ ਪਲਮਤ ਜਾ ਰਹੇ ਹਾਂ, ਉੱਥੇ ਆਪਣਾ ਕੈਂਪ ਸੈਟਅਪ ਕਰਾਂਗੇ ਅਤੇ ਫਿਰ ਅੱਗੇ ਦਾ ਪਲੈਨ ਤੁਹਾਨੂੰ ਦੱਸਾਂਗੇ। ਅਤੇ ਹੁਣ ਅਸੀਂ ਚੱਲਦੇ ਹਾਂ ਅਤੇ ਤੁਹਾਨੂੰ ਰਾਹ ਦੇ ਨਜ਼ਾਰੇ ਦਿਖਾਉਂਦੇ ਜਾਵਾਂਗੇ। ਲਓ ਜੀ, ਅਸੀਂ ਔਨ ਦਾ ਰੋਡ ਹੋ ਚੁੱਕੇ ਹਾਂ ਅਤੇ ਹੁਣ ਇੱਥੋਂ ਸਾਡਾ ਪੈਂਡਾ ਰਹਿ ਗਿਆ ਪੂਰਾ 2 ਘੰਟੇ 21 ਮਿੰਟ ਦਿਖਾ ਰਿਹਾ, ਔਰ ਮੈਨੂੰ ਪੂਰਾ ਭਰੋਸਾ ਵੀ ਸਾਨੂੰ 3 ਘੰਟੇ ਦਾ ਤਕਰੀਬਨ ਲੱਗ ਕੇ ਜਾਣੇ ਆ, ਬੱਚਿਆਂ ਨਾਲ ਕਿਤੇ ਨਾ ਕਿਤੇ ਰੁਕਣਾ ਪੈ ਜਾਂਦਾ ਵਿੱਚੋਂ ਹੈ ਨਾ। ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਸਾਡਾ ਕੈਂਪ ਸੈਟਅਪ ਕਿਵੇਂ ਕਰਦੇ ਹਾਂ, ਕੁਛ ਚੀਜ਼ਾਂ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਜਿਹੜੀਆਂ ਅਸੀਂ ਕੈਂਪ ਵਿੱਚ ਯੂਜ਼ ਕਰਦੇ ਹਾਂ, ਜਿਹੜੀਆਂ ਕਾਫੀ ਹੈਲਪਫੁਲ ਹੁੰਦੀਆਂ ਨੇ। ਅਤੇ ਹੁਣ ਬੱਚੇ ਦੀ ਬਹੁਤ ਡਿਮਾਂਡ ਆ ਰਹੀ ਹੈ ਪਿੱਛੋਂ ਕਿ ਉਹ ਮੈਨੂੰ ਹੱਥ ਮਾਰੀ ਜਾਂਦਾ ਵਿੱਚ, ਤਾਂ ਇਸ਼ੂ ਕਹਾਣੀ ਚਲਾਓ, ਅਤੇ ਹੁਣ ਕਹਾਣੀ ਵੀ ਚਲਾ ਰਹੇ ਹਾਂ। ਗੀਦੜ ਦੇ ਮੈਸੇਜ ਮੇ ਜਿਸੇ ਪੜ੍ਹ ਕੇ ਮੇਰਾ ਸ਼ੇਰ ਇਤਨਾ ਡਰ ਗਿਆ, ਇਹ ਸੁਣ ਰਾਣਾ ਨੇ ਆਪਣਾ ਮੋਬਾਈਲ ਉਸਕੇ ਸਾਥ। ਲਓ ਜੀ, ਫਾਈਨਲ ਵਿਊ ਦੇਖੋ, ਕੀ ਬਾਤ ਹੈ। ਇਹ ਜਿਹੜਾ ਅਸੀਂ ਕੈਂਪ ਕਰਵਾਇਆ ਹੈ ਜਗ੍ਹਾ ਹੋਲੀਡੇ ਪਾਰਕ, ਇਹ ਬੀਚ ਦੇ ਉੱਤੇ ਹੈ, ਬਹੁਤ ਵਧੀਆ ਵਿਊ ਆ ਬਾਈ। ਅਤੇ ਅਸੀਂ ਪਹੁੰਚਣ ਵਾਲੇ ਹਾਂ ਬਸ 30 ਸੈਕਿੰਡ 1 ਮਿੰਟ ਕੈਨ ਸੇ, ਬੜੇ ਰਹੋ ਸਾਡੇ ਨਾਲ। ਮੈਂ ਜ਼ਰਾ ਰਿਸੈਪਸ਼ਨ 'ਤੇ ਉਹ ਸਾਹਮਣੇ ਹੈ ਜਾ ਕੇ ਜ਼ਰਾ ਆਪਣਾ ਜੋ ਵੀ ਸੈਟਲਮੈਂਟ ਕਰਕੇ ਆਉਣਾ। ਲਓ ਜੀ, ਸਾਨੂੰ ਐਕਸੈਸ ਕਾਰਡ ਮਿਲ ਗਿਆ ਸਾਡਾ, ਅਤੇ ਅਸੀਂ ਹੁਣ ਅੰਦਰ ਜਾ ਰਹੇ ਹਾਂ ਅਤੇ ਜਾ ਕੇ ਕੈਂਪ ਸੈਟਅਪ ਕਰਦੇ ਹਾਂ ਆਪਣਾ। ਲਓ ਜੀ, ਠੀਕ ਨਹੀਂ ਲੱਗਿਆ, ਉੱਚੀ ਨਹੀਂ ਵੀ ਹੈ। ਸੋ ਪਹਿਲੀ ਚੀਜ਼ ਤਾਂ ਅਸੀਂ ਇਸ ਵਾਰ 2 ਸਟ੍ਰੈਚਰ ਲਾਏ ਨੇ, ਠੀਕ ਹੈ ਜੀ। ਪਿਛਲੀ ਵਾਰ ਸਾਡੇ ਕੋਲ 1 ਸੀ, ਪਹਿਲਾਂ ਅਸੀਂ ਟਰਾਈ ਕੀਤਾ ਸੀ ਕਿਉਂਕਿ ਥੋੜ੍ਹਾ ਐਕਸਪੈਂਸਿਵ ਹੈ ਸੀਗਾ, ਪਹਿਲਾਂ ਸਾਨੂੰ ਸੈੱਟ ਵੀ ਬਹਿੰਦਾ ਕਿ ਨਹੀਂ। ਸੋ ਇਟ ਵਾਜ਼ ਪਰਫੈਕਟ ਸ਼ੋਟ, ਸੋ ਅਸੀਂ ਇਸ ਵਾਰ 2 ਲਿਆਂਦੇ ਹੈ। ਸੋ ਅਸੀਂ ਸਾਨੂੰ ਦੋਨਾਂ ਨੂੰ ਥੋੜ੍ਹਾ ਥੱਲੇ ਸੋਣਾ ਔਖਾ ਲੱਗਦਾ, ਅਤੇ ਪਹਿਲੀ ਚੀਜ਼ ਇਹ ਹੋ ਗਈ ਹੈ, ਠੀਕ ਹੈ ਜੀ। ਅਤੇ ਅਸੀਂ ਇਹਦੇ 'ਤੇ ਆਰਾਮ ਨਾਲ ਸੋ ਸਕਾਂਗੇ ਭਾਅ ਜੀ। ਦੂਜੀ ਚੀਜ਼ ਆਹ ਜਿਹੜਾ ਸਾਡਾ, ਇਹ ਪਿਛਲੀ ਵਾਰ ਵੀ ਸੀਗਾ ਸਾਡੇ ਕੋਲ, ਪਰ ਉਹਨੂੰ ਅਸੀਂ ਚੰਗੀ ਤਰ੍ਹਾਂ ਦਿਖਾਇਆ। ਇਹ ਸਾਡਾ ਪਾਵਰ ਸਟੇਸ਼ਨ ਹੈ, ਇਹਦੇ ਵਿੱਚ 2 ਪਾਵਰ ਪਲੱਗਸ ਨੇ ਜਿਨ੍ਹਾਂ ਨਾਲ ਕਿ ਤੁਸੀਂ ਕੁਛ ਵੀ ਇਲੈਕਟ੍ਰਿਕ ਚੀਜ਼ ਚਲਾ ਸਕਦੇ ਹੋ, ਡਰਾਇਰ, ਮਾਈਕ੍ਰੋਵੇਵ, ਬਟ ਅਸੀਂ ਚਲਾਵਾਂਗੇ ਨਹੀਂ ਫੈਨ, ਠੀਕ ਹੈ। ਅਸੀਂ ਬੇਸਿਕਲੀ ਪਿਛਲੀ ਵਾਰ ਆਹ ਚਲਾਇਆ ਸੀਗਾ ਜਿਹੜਾ ਸੈਂਡਵਿਚ ਟੋਸਟਰ ਸੀਗਾ, ਅਤੇ ਇਹ ਚੱਲ ਜਾਂਦਾ। ਅਤੇ ਇਹ ਹੁਣ ਅਸੀਂ ਇਹਨੂੰ ਚਾਰਜ ਲਈ ਵੀ, ਜਿਵੇਂ ਹੁਣ ਅਸੀਂ ਅੱਜ ਟ੍ਰੇਲ ਕਰਕੇ ਆਏ ਅਤੇ ਸਾਡੇ ਜਿਹੜੇ ਗੈਜਟਸ ਨੇ ਗੱਡੀ 'ਚ ਹੋ ਗਏ ਨੇ ਆਲਮੋਸਟ ਚਾਰਜ, ਪਰ ਥੋੜ੍ਹੀ ਬਹੁਤੀ ਰਹਿੰਦੀ ਹੈ, ਉਹ ਅਸੀਂ ਇਹਨਾਂ 'ਚ ਅਤੇ ਚਾਰਜ ਲਾ ਦਾਂਗੇ ਅਤੇ ਟਾਈਮ ਸਿਰ ਉਹ ਚਾਰਜ ਹੋ ਜਾਣਗੇ, ਠੀਕ ਹੈ ਜੀ। ਇੱਕ ਇਹ ਹੋ ਗਈ ਚੀਜ਼। ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਪੂਰੀ ਇਨਫੋਰਮੇਸ਼ਨ ਚਾਹੀਦੀ ਹੈ ਕਿ ਇਹ ਕਿਵੇਂ ਕੰਮ ਕਰਦੇ ਆ ਜਾਂ ਅਸੀਂ ਇਹ ਚੀਜ਼ਾਂ ਕਿੱਥੋਂ ਲੈਤੀਆਂ ਨੇ, ਤਾਂ ਡੈਫੀਨੇਟਲੀ ਕਮੈਂਟ ਕਰੋ, ਅਸੀਂ ਡੈਫੀਨੇਟਲੀ ਤੁਹਾਨੂੰ ਦੱਸਾਂਗੇ ਵੀ ਅਸੀਂ ਸਾਰਾ ਕਿੱਥੋਂ ਪਰਚੇਸ ਕਰ ਰਹੇ ਹਾਂ, ਕਿਵੇਂ ਕਿਵੇਂ ਕਰ ਰਹੇ ਹਾਂ। ਦੇਖੋ, ਇੱਕ ਆਹ ਹੁਣ ਅਸੀਂ ਜਿਵੇਂ ਇਹਦਾ ਯੂਜ਼ ਕਰ ਰਹੇ ਹਾਂ, ਇਹਦਾ ਏਅਰ ਪੰਪ ਹੈ, ਅਤੇ ਸਾਨੂੰ ਹੁਣ ਕਾਰ ਤੱਕ ਦੀ ਤਾਰ ਨਹੀਂ ਲੈ ਕੇ ਜਾਣੀ ਪੈਣੀ, ਅਸੀਂ ਇਹਨੂੰ ਆਰਾਮ ਨਾਲ ਇਹਨਾਂ ਦੇ ਗੱਦੇ ਫੈਲਾ ਲਾਂਗੇ ਬੱਚਿਆਂ ਦੇ। ਇਹਦੇ ਵਿੱਚ USB ਵੀ ਨੇ, ਅਲੱਗ ਅਲੱਗ ਪੋਰਟਸ ਨੇ, 2 C ਪੋਰਟਸ ਨੇ, 2 USBs ਨੇ, 2 ਪਾਵਰ ਨੇ ਨੋਰਮਲ। ਬਸ ਕੱਟ। ਬੱਚਿਆਂ ਦੇ ਟੈਂਟ ਰੈਡੀ ਹੋ ਗਿਆ, ਆਪਣਾ ਕਰੀ ਜਾਂਦੇ ਨੇ ਹੁਣ,
दे आर मेकिंग देयर बैड, पिलोज हो चुके ने, स्लीपिंग बैग लग चुके है। असी अपना स्लीपिंग बैग रात नू ही खोलांगे, फिलहाल असी इदा ही हाँ रखिया होया। हुण थोड़ी किचन सैट करांगे, फिर थोड़ा जिहा वॉक करके आने हैं, फिर मिलते हैं थोनू। असी जी हुण शावर लैण चले हैं, बहुत अज उत्थे वॉक भी की सी ते पसीना पसीने होए पए हैं। हुण टेंट टूंट ला के थोड़ा जिहा फिर रिलैक्स करांगे, क्योंकि सानू शाम लई भी रेडी होना सी ते सानू अपनी एनर्जी सेव करनी पैनी है, क्योंकि वह भी दो तीन घंटे का प्रोजेक्ट है। सो हुण असी थोड़ी इत्थे थोनू फैसिलिटियां भी दिखावांगे जिहड़ियां इस जगह ते हैगियां ने। थल्ले गल्लो कैंप साइट दिया ये कम्यूनल फैसिलिटीज़ ने, इत्थे किचन है, बाथरूम्स ने, असेसिबल मतलब के जे कोई डिसेबिलिटी है किसी नूं जा सकदे ने। इधर लॉन्ड्री ते बाथरूम्स ने, शावर एंड टॉयलेट्स ने। ये इत्थे लॉन्ड्री एरिया बनया होया, मशीन्स दित्तियां होईयां ने, ड्रायर दित्ते हुए ने, कॉइन ऑपरेटेड है, $5 पर वॉश लैंदे ने, वॉशर एंड ड्रायर। सो कन्वीनियंट है, जे तुसीं लंबे टाइम लई आने हो तो यह थोड़ा ईजी रहिंदा, बच्चों नाल स्पेशली कपड़े गंदे हो जाते हैं या कुछ है। तुसीं जे दो तो चार दिन लई आए हो दैन यू कैन वॉश योर क्लोथ्स हियर एज़ वेल। यह देखो जी इत्थे दी किचन है, इत्थे माइक्रो लग्या होया, दैन हॉट प्लेट्स ने, तुसीं कुकिंग कर सकते हो, टोस्टर्स ने, आह एयर फ्रायर दिता है, पानी दियां टैप्स ने। असीं बेसिकली अपनियां बॉटल्स भर रहे हैं पानी दियां, पहले इन्हूं बॉयल करांगे कैटल विच, फिर भरांगे। आ वड्डा ओवन भी दिता होया ते तुसीं बेक कर सकते हो, ते ओह तीन फ्रिज लाए हुए ने। देखो तुसीं अपना समान भी कर सकते हो, जिप लॉक अपना नाम लिख के जिप लॉक बैग लै जाओ। हाँ जी वेलकम बैक अगेन जी। सो मैं थोड़ा कैसे अच्छ कुछ चीज़ा दिखावे, थोड़ा स्ट्रैचर दिखाता असी है ना, तो अपना असी दो टेंट लाए ने, डिफरेंट डिफरेंट चीज़ा दिखाती हूँ, पावर स्टेशन दिखाया है ना, तो हूँ असी जी नवी चीज़ ऑर्डर की वो ये है, ਇਹ ਜਿਹੜੀ ਹੈਗੀ ਹੈ ਵੈਬਸਾਈਟ ਡੀਕੈਥਲਨ ਤੋਂ ਅਸੀਂ ਇਹ ਆਰਡਰ ਕੀਤਾ ਜੀ। ਇਹ ਕੁਕਿੰਗ ਸੈੱਟ ਹੈ ਫੋਰ ਪਰਸਨ, ਕੇਚੂਆ ਦਾ, ਕੇਚੂਆ ਦਾ ਡੀਕੈਥਲਨ ਤੋਂ ਕੀਤਾ। ਡੀਕੈਥਲਨ ਇੰਡੀਆ ਵਿੱਚ ਵੀ ਹੈ, ਅਸੀਂ ਆਸਟ੍ਰੇਲੀਆ ਤੋਂ ਆਰਡਰ ਕੀਤਾ ਇਹ। ਇਹ ਸਾਨੂੰ ਅਪਰੋਕਸ ਕਿੰਨੇ ਦਾ ਪਿਆ ਸ਼ਰਮਾ ਜੀ? $122। ਹਾਂਜੀ ਇੰਨੇ ਦਾ ਪਿਆ, ਤੇ ਇੰਡੀਆ ਤੋਂ ਵੀ ਅਸੀਂ ਦੇਖਿਆ ਸੀਗਾ, ਉੱਥੇ ਤੋਂ ਵੀ 4300-4500 ਦਾ ਸੀਗਾ। ਇੱਥੋਂ ਆਰਡਰ ਕਰਨ ਦਾ ਮੇਨ ਮਕਸਦ ਮੇਰਾ ਇਹ ਸੀਗਾ, ਬੇਸਿਕਲੀ ਜਿੰਨੇ ਵੀ ਉਹਨੂੰ ਮਿਲ ਰਹੇ ਸੀ ਸਾਰੇ ਅਲਮੀਨੀਅਮ ਦੇ ਮਿਲਦੇ ਪਏ ਸੀ। ਨੋ ਡਾਊਟ ਇਹ ਜਿਹੜੀ ਹੈਗੀ ਹੈ ਕੋਟਿੰਗ ਬਾਹਰ ਦੀ ਸਾਰੀ ਅਲਮੀਨੀਅਮ ਦੀ ਆ, ਬਟ ਇਹਦੀ ਅੰਦਰ ਦੀ ਕੋਟਿੰਗ ਸਟੀਲ ਦੀ ਹੈ, ਸਟੇਨਲੈਸ ਸਟੀਲ ਦੀ ਹੈ। ਸੋ ਇਹ ਹੈ ਜੀ ਹੈ ਨਾ, ਅਤੇ ਆਹ ਸਾਡਾ ਪੈਨ ਹੋ ਗਿਆ ਇੱਕ, ਉਸ ਤੋਂ ਬਾਅਦ ਜੀ ਇਹ ਬੋਲ ਨੇ, ਚਾਰ ਨੇ। ਸੋ ਇਹ ਚਾਰ ਦਾ ਸੈੱਟ ਹੈ ਬੇਸਿਕਲੀ, ਕਾਫੀ ਡੂੰਘੇ ਬੋਲ ਨੇ ਦੇਖੋ ਨਾ, ਪਲੇਟਸ ਕਹਿ ਲਓ, ਬੋਲ ਕਹਿ ਲਓ ਤੁਸੀਂ ਹੈ ਨਾ, ਅਤੇ ਇਹ ਚਾਰ ਨੇ ਹੈ ਨਾ, ਅਤੇ ਇਹ ਚਾਰ ਜਣਿਆਂ ਲਈ ਨੇ। ਇਹ ਕਰ ਸਕਦੇ ਹੋ ਚਾਰ ਸਪੂਨ, ਚਾਰ ਫੋਕ, ਚਾਰ ਨਾਈਫ, ਚਾਰ ਕਟਲਰੀ ਸੈੱਟ ਨੇ, ਠੀਕ ਹੈ ਜੀ। ਅਤੇ ਇਹਦੇ ਨਾਲ ਹੋ ਗਿਆ, ਇਹ ਚੀਜ਼ ਹੋ ਗਈ। ਇਹਨੂੰ ਤੁਸੀਂ ਸਟੀਮਰ ਵੀ ਯੂਜ਼ ਕਰ, ਢਕਣ ਲਈ ਵੀ ਯੂਜ਼ ਕਰ ਸਕਦੇ ਹੋ ਆਹ ਜਿਹੜਾ ਹੈਗਾ। ਅਤੇ ਜਿਹੜੀ ਇਹਦੀ ਰਬੜ ਹੈ, ਇਹਦੀ ਬਹੁਤ ਖਾਸੀਅਤ ਹੈ, ਇਹ ਤੁਸੀਂ ਇਹ ਮਤਲਬ ਜਿਵੇਂ ਆਪਾਂ ਕੋਈ ਗਰਮ ਚੀਜ਼ ਰੱਖਣੀ ਹੋਵੇ ਇਹ 'ਤੇ ਰੱਖ ਸਕਦੇ ਹਾਂ, ਹੈ ਨਾ ਜੀ। ਸਿਲੀਕੋਨ ਹੈ, ਹਾਂ ਇਹ ਸਿਲੀਕੋਨ ਹੈ ਬੇਸਿਕਲੀ। ਇਹ ਅਸੀਂ ਆਪ ਐਡ ਕੀਤੀਆਂ ਨੇ ਚਾਰ ਚਾਰ ਬੋਲ ਨਿੱਕੇ ਨਿੱਕੇ, ਓਬਵੀਅਸਲੀ ਆਪਣਾ ਫਿਰ ਇਕੱਲਾ ਪਲੇਟਾਂ ਨਾਲ ਨਹੀਂ ਸਰਦਾ, ਆਪਾਂ ਨੂੰ ਸਬਜ਼ੀ ਲਈ ਵੀ ਕੁਛ ਚਾਹੀਦਾ ਹੁੰਦਾ। ਸੋ ਅਸੀਂ ਇਹ ਚਾਰ ਇਹ ਐਡ ਕੀਤੇ ਨੇ, ਅਤੇ ਇਹਦੇ ਵਿੱਚ ਦੇਖੋ ਆ ਚਾਰ ਕੱਪ ਨੇ, ਅਸੀਂ ਥੋੜ੍ਹਾ ਐਕਸਟਰਾ ਸਮਾਨ ਪਾਇਆ ਹੋਇਆ ਇਹ, ਚਲੋ ਅਸੀਂ ਆਪਣਾ ਪਾਇਆ, ਨੋ ਡਾਊਟ ਹੋਰ ਵੀ ਬਹੁਤ ਕੁਛ ਪੈ ਸਕਦਾ। ਸੋ ਇਟਸ ਕੁਆਇਟ ਹੈਂਡੀ ਥਿੰਗ, ਅਤੇ ਇਹ ਇੱਕ ਵੱਡਾ ਪੈ, ਇਹ ਵੱਡਾ ਇੱਕ ਸਟਾਕ ਪੋਟ ਟਾਈਪ ਹੈ। ਅੱਜ ਅਸੀਂ ਦਾਲ ਬਣਾਵਾਂਗੇ, ਸਾਡੀ ਪਹਿਲੀ ਕੁਕਿੰਗ ਇਸ ਦੇ ਵਿੱਚ ਹੋਊਗੀ, ਅਸੀਂ ਹਾਂ ਅਜੇ ਕੀਤੀ ਨਹੀਂ। ਦਾਲ ਚਾਵਲ ਬਣਾਵਾਂਗੇ ਅੱਜ ਅਸੀਂ,
ਅਤੇ ਅਸੀਂ ਫੈਸਟੀਵਲ ਲਾਈਟ ਜਾਣ ਤੋਂ ਪਹਿਲਾਂ ਡਿਨਰ ਕਰਕੇ ਹੀ ਜਾਵਾਂਗੇ। ਸੋ ਇਹ ਇੱਕ ਸਾਡਾ ਅੱਜ ਨਵੀਂ ਚੀਜ਼ ਐਡ ਕੀਤੀ ਅਸੀਂ ਆਪਣੀ ਕੈਂਪੇਨ ਵਿੱਚ। ਇਹ ਤਾਂ ਬਹੁਤ ਸੋਹਣਾ ਇਹ ਕੈਰੀ ਬੈਗ ਜਿਹਾ ਵੀ ਮਿਲਿਆ ਹੋਇਆ, ਇਸ 'ਚ ਤੁਸੀਂ ਪੂਰਾ ਇਹ ਪੈਕ ਹੋ ਜਾਂਦਾ, ਵਿਚ ਇਜ਼ ਵੈਰੀ ਸੋ ਇੱਕ ਪੋਟ ਦੇ ਵਿੱਚ ਹੀ ਮਤਲਬ ਜਿਵੇਂ ਇਹ ਸਾਰਾ ਕੁਝ ਪੈਕ ਹੋ ਜਾਂਦਾ। ਹਾਂ, ਪਹਿਲਾਂ ਜਿਵੇਂ ਸਾਡਾ ਇੱਕ ਪੂਰਾ ਵੱਡਾ ਬੈਗ ਜਗ੍ਹਾ ਘੇਰਦਾ ਹੁੰਦਾ ਸੀ, ਹੁਣ ਇੰਨੇ ਸੋ ਕੈਂਪਿੰਗ ਇਜ਼ ਆਲ ਅਬਾਊਟ ਤੁਹਾਡੇ ਕੋਲ ਜਿੰਨੀ ਕੰਪੈਕਟ ਚੀਜ਼ਾਂ ਹੋਣ, ਜਿੰਨੀਆਂ ਘੱਟ ਸਪੇਸ ਘੇਰਨ ਓਨਾ ਜ਼ਿਆਦਾ ਵਧੀਆ ਰਹੂਗਾ ਤੁਹਾਡੀ, ਹੈ ਨਾ। ਸੋ ਦਿਸ ਇਜ਼ ਆਲ ਅਬਾਊਟ ਕੈਂਪਿੰਗ ਐਂਡ ਦੇਖਦੇ ਹਾਂ ਫਿਰ ਸਾਡਾ ਇਹਦੇ ਨਾਲ ਐਕਸਪੀਰੀਅੰਸ ਕਿਵੇਂ ਰਹਿੰਦਾ ਇਹ ਤੁਹਾਨੂੰ ਦੱਸਾਂਗੇ ਅਸੀਂ ਨੈਕਸਟ ਵੀਡੀਓ 'ਚ। ਜੇ ਤੁਹਾਨੂੰ ਕੋਈ ਪਰਟੀਕੁਲਰਲੀ ਇਸ ਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੋਵੇ, ਅਸੀਂ ਕਿੱਥੇ ਤੋਂ ਕੀਤਾ, ਲਿੰਕ ਚਾਹੀਦਾ ਹੋਵੇ ਤਾਂ ਪਲੀਜ਼ ਸਾਨੂੰ ਦੱਸਿਓ ਅਤੇ ਅਸੀਂ ਆਪਣੇ ਡਿਸਕ੍ਰਿਪਸ਼ਨ 'ਚ ਉਹ ਐਡ ਕਰ ਦਾਂਗੇ ਜਾਂ ਅਸੀਂ ਤੁਹਾਨੂੰ ਦੱਸ ਵੀ ਦੇਵਾਂਗੇ ਜੇ ਤੁਸੀਂ ਕਮੈਂਟਸ 'ਚ ਕਰਦੇ ਹੋ। ਅਤੇ ਇੱਕ ਅਸੀਂ ਐਡੀਸ਼ਨਲ ਚੀਜ਼ ਮੈਂ ਤੁਹਾਨੂੰ ਇਹ ਇੱਕ ਵਧੀਆ ਚੀਜ਼ ਹੈ, ਅਸੀਂ ਇਹ ਦੇਖੋ ਇੱਥੇ ਕਿਚਨ ਨੋਟ ਆਊਟ ਕਿਚਨ ਇੱਥੇ ਹੈਗਾ, ਪਰ ਅਸੀਂ ਉੱਥੇ ਕੈਟਲ 'ਚ ਪਾਣੀ ਬੋਇਲ ਕਰਕੇ ਇਹ ਭਰ ਕੇ ਰੱਖੀਆਂ ਬੋਟਲਾਂ। ਸੋ ਜਦੋਂ ਤੁਸੀਂ ਕੈਂਪਿੰਗ 'ਤੇ ਜਾਓ ਮੇਕ ਸ਼ੋਰ ਬੋਇਲ ਕਰਕੇ ਹੀ ਪੀਓ ਜਾਂ ਤੁਹਾਡੇ ਕੋਲ ਫਿਲਟਰ ਹੋਵੇ, ਕਿਉਂਕਿ ਉਹਦਾ ਵਧੀਆ ਪਾਣੀ, ਕਿਉਂਕਿ ਇੱਥੇ ਅਨਟ੍ਰੀਟਿਡ ਪਾਣੀ ਹੁੰਦਾ ਮੋਸਟ ਆਫ ਦਾ ਕੈਂਪ ਸਾਈਟਸ 'ਤੇ। ਸੋ ਮੇਕ ਸ਼ੋਰ ਤੁਸੀਂ ਉਹਨੂੰ ਬੋਇਲ ਕਰੋ ਜਾਂ ਫਿਲਟਰ ਹੋਵੇ ਤੁਹਾਡੇ ਕੋਲ। ਇੱਥੇ ਕੈਂਪਿੰਗ ਦੇ ਫਿਲਟਰ ਵੀ ਮਿਲ ਜਾਂਦੇ ਨੇ ਛੋਟੇ ਪੋਰਟੇਬਲ ਜੇ, ਸੋ ਯੂ ਕੈਨ ਡੂ ਦੈਟ ਵੇ। ਅਸੀਂ ਮੇ ਬੀ ਇਨ ਫਿਊਚਰ ਕਦੇ ਉਹ ਖਰੀਦਾਂਗੇ, ਬਟ ਆਈ ਥਿੰਕ ਬੋਇਲਿੰਗ ਇਜ਼ ਬੈਟਰ ਦੈਨ ਦੈਟ। ਸੋ ਕਿਉਂਕਿ ਉਹ ਐਡੀਸ਼ਨਲ ਖਰਚਾ ਹੈ, ਤੁਹਾਨੂੰ ਫਿਲਟਰ ਵੀ ਖਰੀਦਣੇ ਪੈਣੇ ਆ। ਸੋ ਇਹ ਇੱਕ ਈਜ਼ੀ ਚੀਜ਼ ਹੈ, ਤੁਸੀਂ ਆਪਣਾ ਗੈਸ 'ਤੇ ਪਾਣੀ ਬੋਇਲ ਕਰੋ, ਇਹਨਾਂ ਨੂੰ ਭਰ ਲਓ, ਠੀਕ ਹੈ ਜੀ। ਅਤੇ ਚਲੋ ਹੁਣ ਥੋੜ੍ਹੀ ਦੇਰ 'ਚ ਅਸੀਂ ਕੁਕਿੰਗ ਦਿਖਾਉਂਦੇ ਹਾਂ ਤੁਹਾਨੂੰ, ਅਸੀਂ ਅੱਜ ਦਾਲ ਚਾਵਲ ਕੀ ਬਣਾ ਰਹੇ ਹਾਂ, ਕਿਵੇਂ ਬਣਾ ਰਹੇ ਹਾਂ, ਠੀਕ ਹੈ ਜੀ। ਸੋ ਬੋਇਲਿੰਗ ਵਾਟਰ ਅਸੀਂ ਲਿਆਉਂਦਾ ਸੀ ਬੋਟਲਾਂ 'ਚੋਂ, ਉਹ ਤਾਂ ਇੱਕ ਕੰਮ ਹੋਰ ਵੀ ਹੋ ਗਿਆ ਕਿ ਸਾਡਾ ਗੈਸ ਬਚ ਗਿਆ, ਠੀਕ ਹੈ ਨਾ। ਅਸੀਂ ਸਿੱਧਾ ਬੋਇਲਿੰਗ ਵਾਟਰ ਪਾਤਾ ਇਹਦੇ 'ਚ, ਹੁਣ ਦਾਲ ਅਸੀਂ ਬੋਇਲ 'ਤੇ ਰੱਖਤੀ ਹੈ ਅਤੇ ਇਹਦਾ ਦੂਜਾ ਪੈਨ ਹੈ, ਇਹ 'ਚ ਅਸੀਂ ਤੜਕਾ ਲਾਵਾਂਗੇ, ਪਰ ਇਹਦਾ ਇੱਕ ਹੋਰ ਵੀ ਕੰਮ ਹੈ ਕਿ ਇਹਨੂੰ ਤੁਸੀਂ ਐਜ਼ ਆ ਢੱਕਣ ਵੀ ਯੂਜ਼ ਕਰ ਸਕਦੇ ਹੋ। ਬਣ ਰਹੇ ਸਾਡੇ ਖੀਰੇ, ਕੱਟ ਰਿਹਾ ਪਿਆਜ਼ ਕੱਟੇਗਾ, ਤੜਕਾ ਲਾਵਾਂਗੇ, ਸੈਲਡ ਕੱਟੀ ਜਾ ਰਹੀ ਹੈ, ਮਸਾਲੇ ਨਿਕਲਿਆ ਹੈ, ਇਹ ਦਾਲ ਸਾਡੀ, ਇਹ 'ਚ ਅਸੀਂ ਦੋ ਛੱਲੀਆਂ ਪਾਈਆਂ ਹੋਈਆਂ, ਛੱਲੀਆਂ ਵੀ ਖਾਵਾਂਗੇ ਹੁਣ ਅਸੀਂ, ਬਸ ਇਹ ਸਟੀਮ ਹੋ ਜੂਗੀ, ਨਾਲ ਹੀ ਦਾਲ ਵੀ ਹੋ ਜੂਗੀ ਵਿੱਚ ਹੀ, ਫਿਰ ਇਹਨੂੰ ਤੜਕਾ ਲਾ ਦਾਂਗੇ। ਲਓ ਜੀ ਤੜਕਾ ਲਾਉਣ ਲੱਗੇ ਹਾਂ, ਘਿਓ ਪਾ ਦਈਏ ਦੇਸੀ, ਜੱਸੀਆ ਸਿਲੀਕੋਨ ਵਾਲਾ ਆਪਣਾ ਸਪੈਚੁਲਾ ਵੀ ਐਡ ਕੀਤਾ, ਇਹ ਥੋੜ੍ਹਾ ਜਿਹਾ ਅਨਬੈਲੈਂਸਡ ਹੈ ਅੱਜ ਸਰਫੇਸ ਥੋੜ੍ਹਾ ਜਿਹਾ। ਯੈਸ, ਪਾ ਦਿਆ ਮਿਰਚਾਂ, ਆ ਪਾ ਦੇ ਅਸੀਂ ਪਿਆਜ਼, ਜਿੰਜਰ ਗਾਰਲਿਕ ਪੇਸਟ, ਅਸੀਂ ਥੋੜ੍ਹੀ ਰੈੱਡ ਚਿੱਲੀ ਪਾਉਂਦੇ ਹੁੰਦੇ ਹਾਂ ਵਾਲੀ, ਕਲਰ ਬਹੁਤ ਅੱਛਾ ਆਉਂਦਾ ਇਹਦੇ ਨਾਲ, ਬਹੁਤ ਜ਼ਿਆਦਾ ਵੀ ਪਾਉਣੀ ਚਾਹੀਦੀ, ਇਹ ਕਾਫੀ ਤੇਜ਼ ਹੁੰਦੀ ਹੈ। ਅੱਜ ਆਲਮੋਸਟ ਆਪਣਾ ਹੋ ਚੁੱਕਾ, ਕਿਉਂਕਿ ਫਲੇਮ ਕਾਫੀ ਤੇਜ਼ ਹੈ। ਸੋ ਆਪਾਂ ਹੁਣ ਪਾਉਂਦੇ ਹਾਂ ਟੋਮੈਟੋ ਕੈਨ, ਇਹਨੂੰ ਆਪਾਂ ਪਾਵਾਂਗੇ, ਹਾਫ ਕੁ ਬਹੁਤ ਹੈ, ਹਾਫ ਅਸੀਂ ਇੱਕ ਸਵੇਰੇ ਕਰ ਲਾਂਗੇ ਇਹਦਾ। ਹੁਣ ਵਾਰੀ ਆਏਗੀ ਸਾਡੇ ਮਸਾਲਿਆਂ ਦੀ, ਇਹਨਾਂ ਨੂੰ ਥੋੜ੍ਹੀ ਜਗ੍ਹਾ ਬਣਾਉਣੀ ਪਊਗੀ ਮੈਨੂੰ ਰੱਖਣ ਲਈ, ਸੋ ਕਿ ਅਸੀਂ ਸੋ ਸਭ ਤੋਂ ਪਹਿਲਾਂ ਪਾਵਾਂਗੇ ਸਾਲਟ, ਸਾਲਟ ਪਾਵਾਂਗੇ, ਘਰ ਦੇ ਚਮਚੇ ਦਾ ਹੋਰ ਹਿਸਾਬ ਹੁੰਦਾ, ਇੱਥੇ ਹੋਰ ਹਿਸਾਬ ਹੁੰਦਾ, ਸੋ ਇਹਨਾਂ ਹੱਥ ਰੋਕ ਕੇ ਜਿਹੇ ਪਾਵਾਂਗੇ, ਨੋ ਆਈਡੀਆ ਹੈ ਨਾ ਕੱਲ੍ਹ ਵੱਧ ਹੋ ਜਾਵੇ।
ਅਤੇ ਲਾਲ ਚਿੱਲੀ ਆਪਾਂ ਥੋੜ੍ਹੀ ਪਾਵਾਂਗੇ ਕਿਉਂਕਿ ਆਪਾਂ ਦੂਜੀ ਉਹ ਵਾਲਾ ਪੇਸਟ ਵੀ ਪਾਇਆ ਸੀਗਾ। ਅਤੇ ਉਸ ਤੋਂ ਬਾਅਦ ਹਲਦੀ ਇਹ ਹਮੇਸ਼ਾ ਮੇਰੇ ਹੱਥ ਖਰਾਬ ਕਰ ਦਿੰਦੀ ਹੈ ਇਹ ਸਮਾਂ। ਅਤੇ ਉਸ ਤੋਂ ਬਾਅਦ ਕੋਰੀਐਂਡਰ ਪਾਊਡਰ ਇਹ ਅਸੀਂ ਘਰੇ ਬਣਾਉਂਦੇ ਹਾਂ, ਐਂਸੀ ਜੀ ਘਰੇ ਬਣਾਉਂਦੇ ਨੇ। ਸੋਰੀ ਮੈਂ ਕਿਊਮਨ ਪਾਊਡਰ ਪਾਇਆ ਸੀ ਕੋਰੀਐਂਡਰ ਨੂੰ ਹੁੰਦੇ ਆ ਕੋਰੀਐਂਡਰ, ਇਹ ਦੋਨੇ ਅਸੀਂ ਘਰੇ ਬਣਾਉਂਦੇ ਹਾਂ। ਫਲੇਵਰ ਪੂਰਾ ਆ ਚੁੱਕਾ ਆਪਣੀ ਦਾਲ ਤੜਕੇ 'ਚ, ਚਮਚੇ ਨੂੰ ਆਪਾਂ ਕਰ ਦਈਏ ਸਾਈਡ 'ਤੇ। ਅਸੀਂ ਰਿਲਾਈਜ਼ ਕੀਤਾ ਕਿ ਰਾਦਰ ਦੈਨ ਕੁਕਿੰਗ ਇਨ ਦਾ ਡਾਰਕ ਪਹਿਲਾਂ ਹੀ ਕਰ ਲਓ, ਖਾ ਲਓ, ਵਿਹਲੇ ਹੋ ਜਾਓ, ਸੌਣ ਤੋਂ ਪਹਿਲਾਂ ਦੁੱਧ ਪੀ ਲਓ, ਉਹ ਜ਼ਿਆਦਾ ਵਧੀਆ ਚੀਜ਼ ਹੈ। ਡਾਰਕ ਕੁਕਿੰਗ ਕਰਨੀ ਬਹੁਤ ਔਖੀ ਹੋ ਜਾਂਦੀ ਹੈ, ਮੱਛਰ ਵੀ ਬਹੁਤ, ਹਾਂ ਮੱਛਰ ਵੀ ਹੋ ਜਾਂਦਾ ਕੈਂਪਿੰਗ ਸਾਈਡ ਸਪੈਸ਼ਲੀ। ਉਹ ਇਸ ਪੈਰਾ ਅਤੇ ਉਹ ਜਸਟ ਜਦ ਤੱਕ ਡੇ ਲਾਈਟ ਹੈਗੀ ਆ ਇੰਨਾ ਗਰਮ ਗਰਮ ਖਾ ਲਓ, ਉਹ ਵਧੀਆ। ਆਪਾਂ ਨੂੰ ਵੈਸੇ ਵੀ ਕਹਿੰਦੇ ਆ ਸੌਣ ਤੋਂ 2 ਘੰਟੇ ਪਹਿਲਾਂ ਰੋਟੀ ਖਾਣੀ ਚਾਹੀਦੀ ਹੈ ਐਟਲੀਸਟ। ਲੈ ਜੀ ਇਹ ਹੋ ਚੁੱਕਾ ਤੜਕਾ, ਇਹਨੂੰ ਰੱਖੂੰਗਾ ਮੈਂ ਇੱਥੇ। ਆਪਾਂ ਲਿਆਵਾਂਗੇ ਦਾਲ ਨੂੰ ਵਾਪਸ, ਤੜਕੇ ਨੂੰ ਕਰਾਂਗੇ ਇਹਦੇ 'ਚ ਮਿਕਸ। ਦਾਲ ਹਲਕੀ ਜਿਹੀ ਗਾੜੀ ਹੈ, ਆਪਾਂ ਇਹਦੇ 'ਚ ਪਾਣੀ ਪਾ ਲੈਂਦੇ ਹਾਂ। ਪਾਣੀ ਸਾਨੂੰ ਸਾਰਾ ਦੁਬਾਰਾ ਭਰਨਾ ਪੈਣਾ ਪੀਣ ਵਾਲਾ, ਆਲਮੋਸਟ ਕੁਕਿੰਗ 'ਚ ਯੂਜ਼ ਕਰ ਲਿਆ। ਅਤੇ ਗੈਸ ਨੂੰ ਹਲਕਾ ਜਿਹਾ ਸਲੋ ਕਰਦੇ ਹਾਂ। ਆਪਣੀ ਸਾਡੀ ਦਾਲ ਬਣ ਗਈ ਹੈ, ਦੇਖੋ ਦਾਲ ਦੇ ਸੈਲਡ ਸਾਡਾ ਕੱਟਿਆ ਗਿਆ, ਰਾਈਸ ਵੀ ਬਣ ਗਏ, ਰਾਈਸ ਬਣ ਗਏ ਨੇ। ਬਸ ਹੁਣ ਹੀ ਰਾਈਸ ਖਾਵਾਂਗੇ, ਦਾਲ ਚਾਵਲ ਖਾਵਾਂਗੇ, ਅਤੇ ਫਿਰ ਉਸ ਤੋਂ ਬਾਅਦ ਫੈਸਟੀਵਲ ਲਾਈਟ 'ਤੇ ਜਾਵਾਂਗੇ, ਅਤੇ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ, ਰੋਟੀ ਖਾ ਲਈਏ ਅਸੀਂ। ਅਸੀਂ ਪਹੁੰਚ ਚੁੱਕੇ ਹਾਂ TSP ਫੈਸਟੀਵਲ ਆਫ ਲਾਈਟਸ 'ਤੇ। ਇਹ ਹਰ ਸਾਲ ਪੁਕੇ ਕੁਰਾ ਪਾਰਕ ਨਿਊ ਪਲਿਮਥ ਦੇ ਵਿੱਚ ਰੱਖਿਆ ਜਾਂਦਾ ਹੈ, 16 ਦਸੰਬਰ ਤੋਂ 21 ਜਨਵਰੀ ਦੇ ਵਿੱਚ। ਇੱਥੇ ਬਹੁਤ ਸੋਹਣਾ ਲਾਈਟਸ ਦਾ ਡਿਸਪਲੇ ਕੀਤਾ ਜਾਂਦਾ ਇਸ ਸਾਰੇ ਪਾਰਕ ਦੇ ਵਿੱਚ ਹਰ ਥਾਂ 'ਤੇ, ਜਿਹੜਾ ਕਿ ਅਸੀਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਹੌਲੀ ਹੌਲੀ। ਲੁੱਕ ਐਟ ਦਿਸ, ਬਹੁਤ ਸੋਹਣਾ ਲੱਗਦਾ, ਬਹੁਤ ਹੀ ਪਿਆਰਾ, ਹਰ ਥਾਂ 'ਤੇ ਲਾਈਟਸ ਤੁਹਾਨੂੰ ਦਿਖਣਗੀਆਂ। ਸੋ ਥੋੜ੍ਹਾ ਜਿਹਾ ਤੁਹਾਨੂੰ ਦੱਸਦੇ ਹਾਂ ਇਸ ਫੈਸਟੀਵਲ ਨੂੰ ਕਿਉਂ ਮਨਾਇਆ ਜਾਂਦਾ, ਇਸਦੀ ਹਿਸਟਰੀ ਕੀ ਹੈ। ਬੇਸਿਕਲੀ 1953 ਦੇ ਵਿੱਚ ਇੱਕ ਫਾਊਂਟੇਨ ਇੰਸਟਾਲ ਕੀਤਾ ਗਿਆ ਸੀਗਾ ਇਸ ਪਾਰਕ ਦੇ ਵਿੱਚ, ਜਿਹੜਾ ਕਿ ਇੰਸਟਾਲ ਕੀਤਾ ਗਿਆ ਸੀਗਾ ਫਾਊਂਟੇਨ ਲੇਕ ਦੇ ਵਿੱਚ। ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਕਿ ਫਾਊਂਟੇਨ ਲੇਕ ਕਿੱਥੇ ਹੈ। ਅਤੇ ਉਸ ਤੋਂ ਬਾਅਦ ਫਿਰ ਜਦੋਂ ਕੁਈਨ ਅਲਿਜ਼ਾਬੈਥ ਦੀ 2nd ਦੀ ਤਾਜਪੋਸ਼ੀ ਹੋਈ ਸੀ, ਅਤੇ ਉਹਨਾਂ ਨੇ ਇੱਥੇ ਲਾਈਟਸ ਦਾ ਡਿਸਪਲੇ ਕੀਤਾ ਸੀ, ਇੰਸਟਾਲ ਕੀਤੀਆਂ ਗਈਆਂ ਸੀ ਇਸ ਪਾਰਕ ਦੇ ਪੋਇਟਸ ਬ੍ਰਿਜ 'ਤੇ। ਅਤੇ ਮੇਨ ਲੇਕ ਜੋ ਤੁਹਾਨੂੰ ਅਸੀਂ ਅੱਗੇ ਜਾ ਕੇ ਦਿਖਾਵਾਂਗੇ, ਉਸ ਮੇਨ ਲੇਕ 'ਤੇ ਤਾਜਪੋਸ਼ੀ ਵੇਲੇ ਲਾਈਟਸ ਪੂਰੀਆਂ ਇੰਸਟਾਲ ਕੀਤੀਆਂ ਗਈਆਂ ਸੀ। ਦੇਖੋ ਉੱਪਰ ਤੱਕ ਪੂਰਾ ਉਹ ਲਾਈਟਸ ਦਾ ਕਰ ਰਹੇ ਨੇ, ਲੇਜ਼ਰ ਨਹੀਂ ਹੈ ਇਹ, ਨੋਰਮਲ ਤੁਹਾਨੂੰ ਉੱਥੇ ਦਿਖ ਰਹੀਆਂ ਹੋਣੀਆਂ ਉੱਪਰ, ਉੱਥੇ ਤੋਂ ਇਹ ਲਾਈਟਸ ਸ਼ੂਟ ਕਰ ਰਹੇ ਨੇ ਇੱਕ ਤਰੀਕੇ ਨਾਲ। ਅੱਗੇ ਵੱਧਦੇ ਹਾਂ, ਇਹ ਕਾਫੀ ਵੱਡਾ
दो तीन किलोमीटर का पार्क है, इट्स नॉट अ स्मॉल वन, सानू टाइम चाहिए पर एक्चुअली ये पौने 11 बजे क्लोज कर देंगे, सो सानू पता सी किन्ना कवर कर पावांगे। सो इत्थे आ सारा फेस पेंटिंग वगैरह चल रही है, फेस पेंटिंग चल रही है, बच्चों की ग्लो वाली फेस पेंटिंग कर रहे हैं उत्थे, काफ़ी सारिया इतने स्टॉल्स ने डिफरेंट डिफरेंट। असी इधर तो हूँ अगे जा रहे हैं, आ रहे हैं जी जिहड़ा असी फाउंटेन की गल कर रहे थे किहड़ा फाउंटेन इंस्टॉल किया गया सी, तां वो ए फाउंटेन है जिहड़ा कि इंस्टॉल किया गया सी, ते इत्थे ही ये लाइट्स का डिस्प्ले होया सीगा। बच्चों के लिए बहुत वधिया इत्थे देखो, आ पूरा फील लाइट्स दे नाल कीता है। मेन लेक है जिहड़ी आपां गल कीती सीगी कि उत्थे लाइट डिस्प्ले कीता गया सी, इही ओह लेक है। Thank you.
बोट्स चल रही ने, बोटिंग कर सकते हो। असी इस बार चूज किया नहीं करन क्योंकि उत्थे रश बहुत ज़्यादा सी, लाइन्स बहुत वड्डिया सी, असी पहला की भी हुई है इसलिए सानू कुछ इन्ना खास है नहीं कि असी करनी हो करनी है। ये है ब्रिज, पोएट्स ब्रिज, इनू किया होया जी। मैं दसिया सीगा थोनू कि इस ते लाइटिंग हुई कीती गई सी। सो दिस इज द वन। ये वो पोएट्स ब्रिज पूरा क्रॉस करेंगे। रश बहुत ज्यादा जी मैं तुसी देख सकते हो, इसलिए असी अगे वध रहे हैं। ये पानी दे विच है जी, पानी दे विच लाइटा लाई हुई हैं।
ਇਹ ਮੰਕੀਜ਼ ਦੀ ਲਾਈਟਸ ਨੇ ਬੇਸਿਕਲੀ ਦੇਖੋ ਜੇ ਤੁਸੀਂ ਧਿਆਨ ਨਾਲ ਸੁਣੋਗੇ ਤੁਹਾਨੂੰ ਆਵਾਜ਼ ਸੁਣੋਗੀ ਫਿਲਹਾਲ ਤਾਂ ਇਹ ਆਫ ਹੋ ਗਈਆਂ ਹੁਣ ਦੁਬਾਰਾ ਆਨ ਹੋਣਗੇ ਲਓ ਜੀ ਆਪਣਾ ਪਾਰਕ ਵਾਸੀਆਂ ਲੈਣ ਲੱਗ ਗਿਆ ਅਤੇ ਹੁਣ ਚੱਲੇ ਅਸੀਂ ਵਾਪਸ ਕੈਂਪ ਨੂੰ ਲਓ ਜੀ ਕੈਂਪ 'ਚ ਅਸੀਂ ਵਾਪਸ ਆ ਗਏ ਹਾਂ ਅਤੇ ਹੁਣ ਅਸੀਂ ਸੌਣ ਲੱਗੇ ਹਾਂ ਅਤੇ ਕੱਲ੍ਹ ਸਵੇਰੇ ਮਿਲਦੇ ਹਾਂ ਜੀ ਗੁੱਡ ਨਾਈਟ ਨਮਸਕਾਰ ਸਾਰਿਆਂ ਨੂੰ ਲਓ ਜੀ ਗੁੱਡ ਮੋਰਨਿੰਗ ਉੱਠ ਗਏ ਹਾਂ ਅਸੀਂ ਚਾਹ ਰੱਖ ਲਈ ਆ ਵਧੀਆ ਕੈਂਪ ਸਾਈਟ ਹੈ ਥੋੜ੍ਹੇ ਜਿਹੇ ਤੁਹਾਨੂੰ ਨਾਲ ਬੀਚ ਦੇ ਨਾਲ ਸੀਗੇ ਬੀਚ ਵੀ ਦਿਖਾਉਂਦੇ ਹਾਂ ਏ ਸੀ ਸੁੱਤੇ ਸੀ ਇਹ ਸਾਡੇ ਬੱਚੇ ਸੁੱਤੇ ਪਏ ਨੇ ਇਹ ਹਜੇ ਵੀ ਸੁੱਤੇ ਪਏ ਨੇ ਉਹ ਉੱਠ ਗਈ ਸੀ ਅਤੇ ਛਾਲ ਮਾਰ ਕੇ ਸੌ ਗਈ ਮੈਂ ਦੇਖ ਲਿਆ ਸੀ ਯਾਰ ਆਪ ਸਿਰ ਬਹੁਤ ਵਧੀਆ ਦੇਖੋ ਹੈ ਨਜ਼ਾਰਾ ਸਵੇਰ ਦਾ ਸਾਫ਼ ਸੁਥਰੇ ਵਾਸ਼ਰੂਮ ਸੀਗੇ ਵਿਚ ਇਜ਼ ਦੋਸਟ ਇੰਪੋਰਟੈਂਟ ਪਾਰਟ ਤੁਹਾਨੂੰ ਚਾਹੀਦਾ ਹੁੰਦਾ ਕੈਂਪਿੰਗ 'ਚ ਸੋ ਨਾਸ਼ਤਾ ਨੁਸ਼ਤਾ ਕਰ ਲਈ ਫਿਰ ਥੋੜ੍ਹੀ ਦੇਰ ਬਾਅਦ ਰਾਸਤੇ 'ਚ ਮਿਲਦੇ ਹਾਂ ਸਵੇਰ ਦੀ ਚਾਹ ਅਤੇ ਹਲਕਾ ਜਿਹਾ ਇਹਨਾਂ ਨੂੰ ਕੁਛ ਦਿੱਤਾ ਹੁਣ ਬ੍ਰੈਡ ਟੋਸਟ ਬਣ ਰਹੇ ਨੇ ਥੋੜ੍ਹੀ ਦੇਰ 'ਚ ਬਸ ਉਹਨੂੰ ਅਸੀਂ ਖਾ ਕੇ ਫਿਰ ਪੈਕਿੰਗ ਸ਼ੁਰੂ ਕਰ ਦਾਂਗੇ ਆਪਣੀ ਫਿਰ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ 'ਚ ਗੁੱਡ ਮੋਰਨਿੰਗ ਵਨਸ ਅਗੇਨ ਜੀ ਨਮਸਕਾਰ ਅਸੀਂ ਤੁਰਨ ਲੱਗੇ ਹਾਂ ਵਾਪਸ ਘਰ ਨੂੰ
ਪਲਾਨ 'ਚ ਥੋੜ੍ਹਾ ਜਿਹਾ ਚੇਂਜ ਹੈ, ਸਾਡੇ ਬੱਚੇ ਥੋੜ੍ਹੇ ਅੱਜ ਠੀਕ ਨਹੀਂ, ਤਬੀਅਤ ਢਿੱਲੀ ਹੈ, ਸੋ ਅਸੀਂ ਇੱਕ ਟਰੈਕ ਛੱਡਾਂਗੇ, ਬਟ ਇੱਕ ਛੋਟਾ ਜਿਹਾ ਟਰੈਕ ਹੈ ਕਿਲੋਮੀਟਰ ਦਾ, ਅਤੇ ਜਿਹਦਾ ਨਾਂ ਹੈ ਥ੍ਰੀ ਸਿਸਟਰਸ ਐਨ ਐਲੀਫੈਂਟ ਰੌਕ। ਵੀ ਵਿਲ ਟਰਾਏ, ਜੇ ਉੱਥੇ ਤੱਕ ਥੋੜ੍ਹਾ ਜਿਹਾ ਠੀਕ ਹੋ ਜਾਂਦਾ ਮਾਹੌਲ ਤਾਂ ਅਸੀਂ ਉਹ ਕਰਾਂਗੇ, ਦੈਨ ਅਸੀਂ ਅਪਡੇਟ ਕਰਦੇ ਹਾਂ ਤੁਹਾਨੂੰ। ਠੀਕ ਹੈ ਜੀ, ਅਸੀਂ ਹੁਣ ਤੁਰਨ ਲੱਗੇ ਹਾਂ। ਜੈਕਾਰਾ ਸ਼ੇਰ ਵਾਲੀ ਮਾਈ ਦਾ ਬੋਲ ਸੱਚੇ ਦਰਬਾਰ ਕੀ ਜੈ। ਦੇਖੋ ਜੀ ਸਾਹਮਣੇ ਕਿੱਡੀ ਸੋਹਣੀ ਬੀਚ ਸੀਗੀ, ਮੈਂ ਭੁੱਲ ਗਿਆ ਦਿਖਾਉਣਾ, ਬਹੁਤ ਵਧੀਆ ਨਜ਼ਾਰਾ। ਸਭ ਜਣਿਆਂ ਨੇ ਤਿਆਰੀਆਂ ਸ਼ੁਰੂ ਕਰਤੀਆਂ ਨੇ ਹੁਣ ਜਾਣ ਦੀਆਂ, ਅਸੀਂ ਤਾਂ ਅਰਲੀ ਤੁਰ ਲੈਂਦੇ ਹੁੰਦੇ ਹਾਂ ਮੋਸਟ ਆਫ ਦ ਟਾਈਮ, ਅੱਜ ਅਸੀਂ ਥੋੜ੍ਹਾ ਜਿਹਾ ਲੇਟ ਹਾਂ। ਇਹ ਦੇਖੋ ਕੈਂਪ ਗਰਾਊਂਡ ਜੀ, ਦੇਖੋ ਕਿੱਡਾ ਬਹੁਤ ਵੱਡਾ ਕੈਂਪ ਗਰਾਊਂਡ ਸੀ, ਆਹ ਸਾਹਮਣੇ ਕਿੰਨੇ ਲੱਗੇ ਹੋਏ ਨੇ ਟੈਂਟ ਵਗੈਰਾ, ਹੈ ਨਾ, ਫੈਸਿਲਿਟੀਜ਼ ਵੀ ਅੱਛੀਆਂ ਸੀਗੀਆਂ ਇਹਨਾਂ ਦੀਆਂ, ਕਿਚਨ ਵਗੈਰਾ। ਇੱਥੇ ਮਤਲਬ ਇੱਕ ਲੋਕਿੰਗ ਸਿਸਟਮ ਹੈ, ਤੁਸੀਂ ਐਂ ਨਹੀਂ ਕੋਈ ਵੀ ਗੱਡੀ ਲੈ ਕੇ ਆਜੂਗਾ ਕਾਰਡ। ਅਤੇ ਹੁਣ ਅਸੀਂ ਇੱਥੇ ਜਿਹੜਾ ਦੇਖੋ ਬੈਰੀਅਰ ਲੱਗਿਆ ਹੋਇਆ, ਐਂ ਨਹੀਂ ਵੀ ਕੋਈ ਵੀ ਆਜੂਗਾ, ਤੁਹਾਨੂੰ ਐਕਸੈਸ ਮਿਲਦਾ ਨਹੀਂ ਉਹ ਕੰਮ। ਅਤੇ ਅਸੀਂ ਹੁਣ ਇੱਥੇ ਆਪਣਾ ਕਾਰਡ ਕੂਡ ਵਾਪਸ ਕਰਕੇ ਆਉਣਾ। ਚਲੋ ਮਿਲਦੇ ਹਾਂ ਰਾਜ ਜੀ ਫਿਰ। ਹਾਂਜੀ ਜੀ, ਅਤੇ ਅਸੀਂ ਰੁਕ ਗਏ ਹਾਂ ਆਹ ਨਦੀ ਦੇ ਕਿਨਾਰੇ, ਬਹੁਤ ਸੋਹਣਾ ਵਿਊ ਹੈ। ਅਸੀਂ ਆਪਣੀ ਡੈਸਟੀਨੇਸ਼ਨ ਤੋਂ ਕਿਲੋਮੀਟਰ ਦੂਰ ਹਾਂ, ਜਿਹੜੀ ਥ੍ਰੀ ਸਿਸਟਰ ਅਸੀਂ ਤੁਹਾਨੂੰ ਕਿਹਾ ਸੀ, ਹੋਪਫੁਲੀ ਅਸੀਂ ਕਰਾਂਗੇ ਜੇ। ਵੈਸੇ ਤਾਂ ਹਾਈ ਟਾਈਡ ਘੰਟਾ ਪਹਿਲਾਂ ਸੀ, ਅਤੇ ਜੇ ਹੁਣ ਤੱਕ ਉਹਦਾ ਨਿਬੜ ਗਿਆ ਹੋਊਗਾ, ਥੱਲੇ ਚਲਾ ਗਿਆ ਹੋਊਗਾ ਪਾਣੀ, ਤਾਂ ਅਸੀਂ ਕਰਾਂਗੇ। ਅਤੇ ਅਸੀਂ ਇੱਥੇ ਖੜ੍ਹੇ ਹਾਂ, ਅਤੇ ਛੋਟਾ ਜਿਹਾ ਕਿਚਨ ਅਸੀਂ ਲਾ ਲਿਆ, ਅਤੇ ਇੱਥੇ ਅਸੀਂ ਬਣਾ ਰਹੇ ਹਾਂ ਅੱਜ ਮੈਗੀ, ਜਿਹੜੀ ਕਿ ਬੱਚਿਆਂ ਦੀ ਫੇਵਰੇਟ ਹੈ। ਇਹ ਤਾਂ ਬਣਦੀ ਉਹ ਬਣਦੀ ਆ ਹਰ ਕੈਂਪਿੰਗ 'ਤੇ, ਇਹ ਕਹਿੰਦੇ ਵੀ ਜੇ ਕੈਂਪਿੰਗ ਕਰਨੀ ਹੈ ਤਾਂ ਅਸੀਂ ਇੱਕ ਵਾਰ ਤਾਂ ਜ਼ਰੂਰ ਖਾਣੀ ਹੈ ਮਸਾਲਾ ਮੈਗੀ। ਅਤੇ ਥੋੜ੍ਹੀ ਦੇਰ 'ਚ ਅਸੀਂ ਵੈਸੇ ਖਾ ਕੇ ਫਿਰ ਦੇਖਦੇ ਹਾਂ, ਅਸੀਂ ਥੋੜ੍ਹਾ ਟਾਈਮ ਹੋਰ ਲੰਚ ਅਸੀਂ ਕਿਹਾ ਪਹਿਲਾਂ ਕਰ ਲੈਂਦੇ ਹਾਂ, ਤਾਂ ਕਿ ਥੋੜ੍ਹਾ ਟਾਈਮ ਹੋਰ ਮਿਲ ਜਾਵੇ, ਜੇ ਪਾਣੀ ਥੋੜ੍ਹਾ ਬਹੁਤਾ ਹੋਊਗਾ ਉਹ ਵੀ ਥੱਲੇ ਨੂੰ ਚਲਾ ਜਾਊਗਾ। ਸੋ ਅਸੀਂ ਉਹ ਮਤਲਬ ਇਹ ਜਿਹੜੀ ਵਾਕ ਹੈ ਇਹ ਤੁਸੀਂ ਸਪੈਸੀਫਿਕ ਟਾਈਮ 'ਤੇ ਕਰ ਸਕਦੇ ਹੋ, ਜੇ ਹਾਈ ਟਾਈਡ ਹੋ ਗਈ ਉੱਥੇ ਪਾਣੀ ਭਰਿਆ ਹੋਊਗਾ ਤੁਸੀਂ ਨਹੀਂ ਜਾ ਸਕਦੇ ਉਸ ਜਗ੍ਹਾ 'ਤੇ। ਬਾਕੀ ਤੁਹਾਨੂੰ ਅਸੀਂ ਜਦੋਂ ਵਾਕ ਕਰਾਂਗੇ ਉਹਦੇ ਨਾਲ ਨਾਲ ਦਿਖਾਉਂਦੇ ਹਾਂ, ਅਤੇ ਉਸ ਤੋਂ ਪਹਿਲਾਂ ਅਸੀਂ ਆਪਣੀ ਮੈਗੀ ਦਾ ਲੁਤਫ ਲੈਂਦੇ ਹਾਂ। ਸੀ ਆ ਥੋੜ੍ਹੀ ਦੇਰ ਤੱਕ। ਵਿਧੀ ਜੀ ਕਿਵੇਂ ਆ ਮੈਗੀ? ਬਹੁਤ ਅੱਛੀ ਬਣ ਰਹੀ ਆ। ਆ ਵੇ ਚਿਤਾਂਸ਼ੂ ਜੀ ਆਤਾ ਆਤਾ ਨਾਲ ਫਰੂਟੀ, ਅਸੀਂ ਨਾਲ ਨਾਲ ਮੈਗੀ ਨਾਲ ਨਾਲ ਫੁੱਲ ਨਜ਼ਾਰੇ ਇੰਜੋਏ ਕਰ ਰਹੇ ਹਾਂ। ਥੋੜ੍ਹੀ ਦੇਰ 'ਚ ਵਾਕ ਵੱਲ ਨੂੰ ਜਾਵਾਂਗੇ, ਫਿਰ ਉੱਥੇ ਮਿਲਦੇ ਹਾਂ। ਸੋਰੀ ਜੀ, ਟਾਈਡ ਹਜੇ ਵੀ ਹਾਈ ਆ, ਦੇਖੋ ਆ ਪਾਣੀ ਬਿਲਕੁਲ ਐਂਡ ਤੱਕ ਆ। ਇਹ ਵਾਕ ਉਦੋਂ ਹੋਊਗੀ ਬਿਲਕੁਲ ਕੀ ਕਹਿੰਦੇ ਨੇ ਜਦੋਂ ਇਹ ਪਾਣੀ ਹੈ ਜਿਹੜਾ ਥੱਲੇ ਚਲਾ ਜਾਂਦਾ, ਬੇਸਿਕਲੀ ਇਹ ਟਾਈਡ ਲੋਅ ਹੁੰਦੀ ਹੈ, ਫਿਰ ਇੱਥੇ ਤੁਰਨ ਨੂੰ ਰਸਤਾ ਬਣ ਜਾਂਦਾ, ਅਤੇ ਤੁਸੀਂ ਫਿਰ ਉੱਥੇ ਤੱਕ ਪਹੁੰਚਦੇ ਹੋ। ਉੱਥੇ ਥ੍ਰੀ ਸਿਸਟਰ ਬੇਸਿਕਲੀ ਥ੍ਰੀ ਚੋਟੀਆਂ ਨੇ ਨਿੱਕੀਆਂ ਨਿੱਕੀਆਂ ਜਿਹੀਆਂ, ਅਤੇ ਇੱਕ ਜਿਹੜਾ ਰੌਕ ਆ ਉਹ ਬਿਲਕੁਲ ਐਲੀਫੈਂਟ ਸਟਾਈਲ ਆ, ਬਿਲਕੁਲ ਐਲੀਫੈਂਟ ਸਟਾਈਲ ਬਣਿਆ ਹੋਇਆ, ਮਤਲਬ ਨੇਚਰ ਨੇ ਬਣਾਇਆ। ਸੋ ਦੈਟਸ ਵਾਈ ਵੀ ਕਾਲ ਇਟ ਥ੍ਰੀ ਐਲੀਫੈਂਟ ਔਰ ਸੋਰੀ ਥ੍ਰੀ ਸਿਸਟਰ ਐਂਡ ਐਲੀਫੈਂਟ ਰੌਕ। ਸੋ ਅਨਫੋਰਚੁਨੇਟਲੀ ਅਸੀਂ ਨਹੀਂ ਜਾ ਪਾਵਾਂਗੇ ਇਸ ਵਕਤ, ਦਿਸ ਇਜ਼ ਦਾ ਸੈਕਿੰਡ ਟਾਈਮ, ਮਤਲਬ ਬਹੁਤ ਐਗਜੈਕਟ ਟਾਈਮ ਤੁਹਾਨੂੰ ਨੋਟ ਕਰਕੇ ਆਉਣਾ ਪਊਗਾ ਜੇ ਤੁਸੀਂ ਇਹ ਕਰਨਾ ਚਾਹੁੰਦੇ ਹੋ। ਦਿਸ ਇਜ਼ ਰੀਅਲੀ ਸਮਥਿੰਗ, ਪਲੈਨ ਕਰੋ ਪ੍ਰੋਪਰ ਤੁਸੀਂ ਤੁਰਨ ਤੋਂ ਪਹਿਲਾਂ ਵੀ ਮੈਂ ਇੰਨੇ ਵਜੇ ਪਹੁੰਚਣਾ ਅਤੇ ਇੰਨੇ ਵਜੇ ਲੋਅ ਟਾਈਡ ਹੋਊਗੀ। ਅਤੇ ਵੈਸੇ ਅੱਜ ਦੀ ਲੋਅ ਟਾਈਡ 4 ਵਜੇ ਦੀ ਹੈ, ਅਸੀਂ ਦੇਖਿਆ ਸੀ ਵੀ ਸ਼ਾਇਦ ਬਣ ਜਾਵੇ ਚਾਂਸ। ਆਹ ਦੇਖੋ, ਆਹ ਦੇਖੋ ਜੀ, ਆਹ ਸਾਰੀ ਇੱਦਾਂ ਜਿਹੜਾ ਥ੍ਰੀ ਸਿਸਟਰਸ ਆਹ ਰੌਕਸ ਨੇ, ਹੈ ਨਾ, ਅਤੇ ਤੁਹਾਨੂੰ ਫਿਲਹਾਲ ਅਸੀਂ ਇੱਥੋਂ ਹੀ ਦਰਸ਼ਨ ਕਰਾ ਰਹੇ ਹਾਂ। ਨੈਕਸਟ ਟਾਈਮ ਅਸੀਂ ਜਦੋਂ ਵੀ ਆਉਂਦੇ ਹਾਂ ਇਸ ਦੇ ਪਲੈਨ ਅਕੋਰਡਿੰਗ ਕਰਕੇ ਹੀ ਅਸੀਂ ਆਉਣਾ, ਲੋਅ ਟਾਈਡ ਦੇ ਹਿਸਾਬ ਨਾਲ ਹੀ ਆਵਾਂਗੇ।
बिकॉज़ मेरा अपना भी बहुत मन है इस ट्रेल नूं करन दा, है ना। है कोई ज़्यादा वड्डी नहीं है, आन जान 2.5 किलोमीटर ही आ, सो तुसीं जा सकते हो आ सकते हो क्विकली। बट चलो जी फिर हुण असीं अपने घर नूं तुरदे हाँ। सो जी बस फिर अज दा असीं ट्रिप इत्थे ही एंड करदे हाँ, ते हुण आपां अगली जर्नी विच मिलदे हाँ। अपोलॉजीज ਇਹ ਨਾ ਹੋਣ ਲਈ, ਨੇਚਰ ਦੇ ਅੱਗੇ ਅਸੀਂ ਕੁਛ ਨਹੀਂ ਕਰ ਸਕਦੇ। ਹਾਈ ਟਾਈਡ ਹੈ ਅਤੇ ਓਬਵੀਅਸਲੀ ਸਪੈਸ਼ਲੀ ਵਿਦ ਦ ਕਿਡਸ ਇਟਸ ਨੋਟ ਰੀਅਲੀ ਸਮਥਿੰਗ ਵੀ ਗੋਨਾ ਡੂ ਇਟ। ਸੋ ਮਿਲਦੇ ਹਾਂ ਨੈਕਸਟ ਟਾਈਮ, ਨਮਸਕਾਰ, ਥੈਂਕ ਯੂ। ਪਲੀਜ਼ ਲਾਈਕ ਸਬਸਕ੍ਰਾਈਬ ਐਂਡ ਸ਼ੇਅਰ ਅਤੇ ਬੈਲ ਆਈਕਨ ਵੀ ਜ਼ਰੂਰ ਦੱਬੋ। ਕਿਉਂ ਚਿਤਾਂਸ਼ੂ ਜੀ, ਤੁਸੀਂ ਐਕਸਪਲੇਨ ਕਰਨਾ ਚਾਹੋਗੇ ਉੱਧਰ ਦੇਖ ਕੇ ਜੀ? थैंक यू अज लई, बाय बाय, मिलते हैं नैक्सट एडवेंचर ते साडे। सी यू गाइस।